ਪੰਜਾਬ ਸਰਕਾਰ ਵੱਲੋਂ 18 ਤੋਂ 45 ਸਾਲ ਉਮਰ ਵਰਗ ਦੀ ਸ਼੍ਰੇਣੀ ਦੇ ਟੀਕਾਕਰਨ ਲਈ ਤਰਜੀਹੀ ਸੂਚੀ ਦੇ ਵਿੱਚ ਵਾਧਾ ਕੀਤਾ ਗਿਆ ਹੈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੋਵਿਡ ਸਮੀਖਿਆ ਮੀਟਿੰਗ ਦੌਰਾਨ ਇਸ ਬਾਰੇ ਐਲਾਨ ਕਰਦਿਆਂ ਦੱਸਿਆ ਕਿ ਹੁਣ 1 ਜੂਨ ਤੋਂ ਇਸ ਸੂਚੀ ਦੇ ਵਿੱਚ ਦੁਕਾਨਦਾਰਾਂ ਤੇ ਉਹਨਾਂ ਦੇ ਸਟਾਫ, ਪ੍ਰਾਣਾਚਾਰੀ ਸੈਕਟਰ, ਸਨਅਤੀ ਕਾਮੇ, ਰੇੜੀ ਫੜੀ ਵਾਲੇ, ਡਿਲੀਵਰੀ ਕਰਨ ਵਾਲੇ ਲੜਕਿਆਂ, ਬੱਸ ਅਤੇ ਕੈਬ ਡਰਾਈਵਰਾਂ, ਕੰਡਕਟਰ ਅਤੇ ਸਥਾਨਕ ਸਰਕਾਰਾਂ ਦੇ ਮੈਂਬਰਾਂ ਨੂੰ ਵੀ ਸ਼ਾਮਿਲ ਕੀਤਾ ਜਾ ਰਿਹਾ ਹੈ। ਕੈਪਟਨ ਅਮਰਿੰਦਰ ਸਿੰਘ ਨੇ ਦੱਸਿਆ ਕਿ ਹੁਣ ਤੱਕ ਇਸ ਸ਼੍ਰੇਣੀ ਦੀ ਤਰਜੀਹੀ ਸੂਚੀ ਹੇਠ ਆਉਣ ਵਾਲੇ 4,03,000 ਵਿਅਕਤੀਆਂ ਦੇ ਟੀਕੇ ਲਗਾਏ ਜਾ ਚੁੱਕੇ ਨੇ। ਮੁੱਖ ਮੰਤਰੀ ਨੇ ਇਸ ਗੱਲ 'ਤੇ ਖੁਸ਼ੀ ਜ਼ਾਹਰ ਕੀਤੀ ਕਿ ਕਈ ਦਾਨੀ ਲੋਕਾਂ ਨੇ ਸੂਬੇ ਦੇ ਟੀਕਾਕਰਨ ਫੰਡ ਵਿੱਚ ਸਹਿਯੋਗ ਕੀਤਾ ਹੈ।